ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਮਨਦੀਪ ਸਿੱਧੂ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਜੀ ਆਇਲਟਸ ਦੇ ਲਿਸਨਿੰਗ ਮੋਡਿਊਲ ਦੇ ਬਾਰੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਇਸ ਮੋਡਿਊਲ ਦਾ ਸਟਰਕਚਰ ਕੀ ਹੁੰਦਾ, ਇਹਦੇ ਵਿੱਚ ਕੀ ਕੁਝ ਹੁੰਦਾ। ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਕਿ ਆਇਲਟਸ ਦੀ ਲਿਸਨਿੰਗ ਲਈ ਇੰਪਰੂਵਮੈਂਟ ਲਈ ਤੁਹਾਨੂੰ ਕੀ ਕਰਨਾ ਚਾਹੀਦਾ, ਤੇ ਫਾਈਨਲੀ ਐਗਜ਼ਾਮ ਦੇ ਲਈ ਆਪਾਂ ਇੱਕ ਦੋ ਸਪੈਸ਼ਲ ਟਿਪਸ ਤੁਹਾਡੇ ਵਾਸਤੇ ਆਪਾਂ ਅੱਜ ਤਿਆਰ ਕੀਤੀਆਂ ਨੇ। ਠੀਕ ਹੈ ਜੀ। ਸੋ ਪਹਿਲਾਂ ਆਪਾਂ ਗੱਲ ਕਰਦੇ ਹਾਂ ਲਿਸਨਿੰਗ ਦਾ ਸਟਰਕਚਰ ਕੀ ਹੁੰਦਾ ਹੈਗਾ। ਲਿਸਨਿੰਗ ਦੇ ਵਿੱਚ ਜੀ ਬੇਸਿਕਲੀ 4 ਪਾਰਟਸ ਦੇ ਵਿੱਚ ਆਪਾਂ ਨੂੰ ਆਡੀਓਜ਼ ਸੁਣਾਈ ਦਿੰਦੀਆਂ ਨੇ। 4 ਡਿਫਰੈਂਟ ਆਡੀਓਜ਼ ਹੁੰਦੀਆਂ ਨੇ ਤੇ ਇਹਨਾਂ ਨੂੰ ਉਹਨਾਂ ਨੇ 4 ਪਾਰਟਸ ਦਾ ਨਾਮ ਦਿੱਤਾ ਹੋਇਆ। ਪਹਿਲਾਂ ਇਹਨਾਂ ਨੂੰ ਸੈਕਸ਼ਨਸ ਕਿਹਾ ਜਾਂਦਾ ਸੀ, ਬਟ 2020 ਦੇ ਵਿੱਚ ਉਹਨਾਂ ਨੇ ਇਸ ਚੀਜ਼ ਨੂੰ ਚੇਂਜ ਕਰਕੇ ਇਹਦਾ ਨਾਮ ਪਾਰਟਸ ਕਰ ਦਿੱਤਾ। 2020 ਤੋਂ ਪਹਿਲਾਂ ਇੱਕ ਐਗਜ਼ਾਮਪਲ ਵੀ ਦਿੱਤੀ ਜਾਂਦੀ ਸੀ ਸੈਕਸ਼ਨ 1 ਦੇ ਵਿੱਚ, ਪਾਰਟ 1 ਦੇ ਵਿੱਚ, ਬਟ ਹੁਣ ਉਹ ਵੀ ਰਿਮੂਵ ਕਰ ਦਿੱਤੀ ਗਈ ਹੈ। ਚਾਰੇ ਸੈਕਸ਼ਨਸ ਦੇ ਵਿੱਚ, ਚਾਰੇ ਪਾਰਟਸ ਦੇ ਵਿੱਚ 10 questions each ਹੁੰਦੇ ਆ। ਓਵਰਆਲ ਸਾਰੇ ਟੈਸਟ ਦੇ ਵਿੱਚ ਅਪਰੋਕਸੀਮੇਟਲੀ 40 questions ਹੁੰਦੇ ਆ, ਬਟ ਦਿਸ ਨੰਬਰ ਕੈਨ ਇਨਕਰੀਜ਼ ਔਰ ਡਿਕਰੀਜ਼। ਸੋ ਇਹਨਾਂ ਦੇ ਵਿੱਚੋਂ ਇੱਕ ਦੇ ਵਿੱਚ questions 9 ਜਾਂ 11 ਹੋ ਸਕਦੇ ਆ। there is always a possibility that there will be 41 questions in the entire task, in the entire listening. So first part ਦੇ ਵਿੱਚ ਕੀ ਹੁੰਦਾ, part 1 ਦੇ ਵਿੱਚ ਜਿਹੜੀ ਕਨਵਰਸੇਸ਼ਨ ਹੁੰਦੀ ਆ, this is always among 2 persons। ਇਹਦੀ ਸੈਟਿੰਗ ਜਿਹੜੀ ਹੁੰਦੀ ਆ ਉਹ ਸੋਸ਼ਲ ਕੰਟੈਕਸਟ ਦੇ ਵਿੱਚ ਹੁੰਦੀ ਹੈ। ਜਨਰਲੀ ਕੀ ਹੁੰਦਾ, ਜਿਹੜੀ ਇਹ ਕਨਵਰਸੇਸ਼ਨ ਹੁੰਦੀ ਹੈ ਇਹ this is regarding some kind of booking। ਇਹ ਹੋਟਲ ਬੁਕਿੰਗ ਹੋ ਸਕਦੀ ਆ, ਇਹ ਟੈਕਸੀ ਬੁਕਿੰਗ ਹੋ ਸਕਦੀ ਆ, 에ਅਰਲਾਈਨ ਬੁਕਿੰਗ ਹੋ ਸਕਦੀ ਆ, ਰੈਸਟੋਰੈਂਟ ਦੇ ਵਿੱਚ ਕਿਸੇ ਸੀਟ ਬੁਕਿੰਗ ਲਈ ਹੋ ਸਕਦੀ ਹੈ, ਰਿਜ਼ਰਵੇਸ਼ਨ ਲਈ ਹੋ ਸਕਦੀ ਹੈ। ਸੋ ਇਸ ਤਰ੍ਹਾਂ ਦੀ ਕਨਵਰਸੇਸ਼ਨ ਇਹ ਹੁੰਦੀ ਆ। ਇਹਦੇ ਵਿੱਚ ਉਹਨਾਂ ਨੇ ਆਪਾਂ ਨੂੰ ਨੇਮਸ ਦਿੱਤੇ ਹੁੰਦੇ ਆ, ਐਡਰੈਸਿਸ ਦਿੱਤੇ ਹੁੰਦੇ ਆ। ਸੋ ਐਡਰੈਸ ਦੇ ਵਿੱਚ ਹਾਊਸ ਨੰਬਰ ਹੋ ਜਾਂਦੇ ਆ, ਸਟਰੀਟ ਨੇਮ ਹੋ ਸਕਦਾ ਤੇ ਸਬਰਬਨ ਏਰੀਆ ਦਾ ਨਾਮ ਹੋ ਸਕਦਾ। ਠੀਕ ਹੈ। ਸੋ ਯੂ ਹੈਵ ਟੂ ਬੀ ਕੇਅਰਫੁਲ। ਮੋਸਟ ਆਫ ਦਾ ਟਾਈਮ ਜਿਹੜੇ ਉਹਨਾਂ ਨੇ ਨੇਮਸ ਦਿੱਤੇ ਹੋਣਗੇ ਉਹਨਾਂ ਨੂੰ ਉਹ ਸਪੈਲਿੰਗ ਦੇ ਨਾਲ ਹੀ ਦੱਸਦੇ ਨੇ। ਨੰਬਰਸ ਵੀ ਉਹਨਾਂ ਨੇ ਰਿਪੀਟ ਕਰਨੇ ਹੁੰਦੇ ਆ, but you have to be careful. For example, if they are talking about a house number, you have to be sharp. You have to realize that a house number can only be 2 or 3 digit. It cannot be a 10-digit number. If they are speaking a 10-digit number, most probably this is a telephone number. You have to be careful about these things. ਠੀਕ ਹੈ ਜੀ। ਸੈਕਿੰਡ ਜਿਹੜਾ ਪਾਰਟ ਹੁੰਦਾ ਜੀ, ਇਹ ਇੱਕ ਮੋਨੋਲੋਗ ਹੁੰਦਾ ਹੈਗਾ ਤੇ ਇਹਦਾ ਵੀ ਕੰਟੈਕਸਟ ਜਿਹੜਾ ਹੁੰਦਾ ਸੋਸ਼ਲ ਹੁੰਦਾ। ਦਿਸ ਕੈਨ ਬੀ ਰਿਕਾਰਡਿੰਗ ਫਰੋਮ ਅ ਰੇਡੀਓ। ਠੀਕ ਹੈ। ਰੇਡੀਓ ਪ੍ਰੋਗਰਾਮ ਜਿਹੜਾ ਹੈਗਾ ਉਹ ਕਿਸੇ ਲੋਕਲ ਫੇਅਰ ਬਾਰੇ, ਕਿਸੇ ਲੋਕਲ ਫੈਸਟੀਵਲ ਬਾਰੇ ਉਹ ਕੋਈ ਜਾਣਕਾਰੀ ਦੇ ਰਿਹਾ, ਉਸ ਚੀਜ਼ ਦੀ ਰਿਕਾਰਡਿੰਗ ਇਹ ਹੋ ਸਕਦੀ ਹੈ। ਸੋ ਯੂ ਹੈਵ ਟੂ ਲਿਸਨ ਟੂ ਦਿਸ ਮੋਨੋਲੋਗ ਐਂਡ you have to answer questions which will be based on this monologue। ਇਹਦੀ ਜਿਹੜੀ ਸੈਟਿੰਗ ਹੈ ਇਹ ਸੋਸ਼ਲੀ ਹੁੰਦੀ ਆ, ਆਮ ਜੀਆਂ ਗੱਲਾਂ ਹੁੰਦੀਆਂ। ਕਦੇ ਕਦੇ ਇਹਦੇ ਵਿੱਚ ਕੋਈ ਨਿਊਜ਼ ਆਈਟਮ ਵੀ ਹੋ ਸਕਦੀ ਹੈ। ਉਹ ਤੁਹਾਨੂੰ ਪੁੱਛ ਸਕਦਾ ਕਿ ਇਸ ਨਿਊਜ਼ ਦੇ ਵਿੱਚ ਕਿਹੜੀਆਂ ਚੀਜ਼ਾਂ ਬਾਰੇ ਮੈਂਸ਼ਨ ਹੈਗਾ, ਕਿਹੜੀਆਂ ਚੀਜ਼ਾਂ ਬਾਰੇ ਉਹਨਾਂ ਨੇ ਗੱਲਬਾਤ ਕੀਤੀ ਹੈ, ਕਿਹੜੀਆਂ ਚੀਜ਼ਾਂ ਬਾਰੇ ਉਹਨਾਂ ਨੇ ਨਹੀਂ ਕੀਤੀ। ਨੈਗੇਟਿਵ ਪੋਜ਼ਿਟਿਵ ਵੀ ਪੁੱਛ ਸਕਦੇ ਆ ਉਹ ਤੁਹਾਡੇ ਤੋਂ ਕਿ ਕਿਹੜੀਆਂ ਚੀਜ਼ਾਂ ਬਾਰੇ ਉਹਨਾਂ ਨੇ ਨੈਗੇਟਿਵਲੀ ਗੱਲ ਕੀਤੀ ਹੈ, ਕਿਹੜੀਆਂ ਚੀਜ਼ਾਂ ਬਾਰੇ ਉਹਨਾਂ ਨੇ ਪੋਜ਼ਿਟਿਵਲੀ ਗੱਲ ਕੀਤੀ ਹੈ। ਥਰਡ ਜਿਹੜਾ ਪਾਰਟ ਹੁੰਦਾ ਜੀ, ਇਹਦੇ ਵਿੱਚ ਕਨਵਰਸੇਸ਼ਨ ਹੁੰਦੀ ਹੈ 3 ਜਾਂ 4 ਲੋਕਾਂ ਦੀ, ਤੇ ਇਹਦੀ ਜਿਹੜੀ ਨੇਚਰ ਹੁੰਦੀ ਹੈ ਉਹ ਐਕੈਡੈਮਿਕ ਹੁੰਦੀ ਹੈ। ਸੋ ਮੋਸਟ ਆਫ ਦਾ ਟਾਈਮ ਜਿਹੜੇ 2 ਜਾਂ 3 ਸਟੂਡੈਂਟਸ ਹੋਣਗੇ ਉਹ ਜਾਂ ਤਾਂ ਇੱਕ ਦੂਜੇ ਨਾਲ ਗੱਲ ਕਰ ਰਹੇ ਹੋਣਗੇ ਜਾਂ ਉਹ ਆਪਦੇ ਟੀਚਰ ਨਾਲ ਗੱਲ ਕਰ ਰਹੇ ਹੋਣਗੇ ਰਿਗਾਰਡਿੰਗ देयर ਐਜੂਕੇਸ਼ਨ, ਰਿਗਾਰਡਿੰਗ देयर ਐਗਜ਼ਾਮ, ਰਿਗਾਰਡਿੰਗ देयर ਅਸਾਈਨਮੈਂਟਸ। ਸੋ ਇਸ ਤਰ੍ਹਾਂ ਦੀ ਨੇਚਰ ਹੁੰਦੀ ਹੈ ਥਰਡ ਪਾਰਟ ਦੀ। ਫੋਰਥ ਜਿਹੜਾ ਪਾਰਟ ਹੁੰਦਾ ਜੀ, ਇਹ ਵੀ ਇੱਕ ਮੋਨੋਲੋਗ ਹੁੰਦਾ, ਇਹਦੀ ਨੇਚਰ ਵੀ ਐਕੈਡੈਮਿਕ ਹੁੰਦੀ ਹੈ। ਇਸ ਦੇ ਵਿੱਚ ਇੱਕ ਸਪੀਕਰ ਹੁੰਦਾ ਜਿਹੜਾ ਕਿਸੇ ਥੋੜੇ ਸੀਰੀਅਸ ਸਬਜੈਕਟ ਤੇ ਲੈਕਚਰ ਦੇ ਰਿਹਾ ਹੁੰਦਾ। ਸੋ ਤੁਸੀਂ ਇਸ ਚੀਜ਼ ਨੂੰ ਜ਼ਿਆਦਾ ਧਿਆਨ ਨਾਲ ਸੁਣਨਾ, ਤੇ ਜਨਰਲੀ ਇਹ ਜਿਹੜਾ ਪਾਰਟ ਹੁੰਦਾ ਇਹ ਦੂਜਿਆਂ ਦੇ ਕੰਪੈਰੀਟਿਵਲੀ ਥੋੜਾ ਜਿਹਾ ਜ਼ਿਆਦਾ ਡਿਫਿਕਲਟ ਹੁੰਦਾ, ਕਿਉਂਕਿ ਇਹਦੀ ਜਿਹੜੀ ਨੇਚਰ ਹੁੰਦੀ ਆ ਉਹ ਥੋੜੀ ਜਿਹੀ ਡਿਸਕਸ਼ਨ ਟਾਈਪ ਹੁੰਦੀ ਆ। ਇੱਕ ਬੰਦਾ ਜਿਹੜਾ ਉਹ ਗੱਲਬਾਤ ਕਰ ਰਿਹਾ, ਉਹ ਤੁਹਾਨੂੰ ਕਿਸੇ ਇੱਕ ਟੌਪਿਕ ਬਾਰੇ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰ ਰਿਹਾ ਤੇ ਉਹ ਥੋੜੀ ਜਿਹੀ ਡੀਟੇਲਡ ਨੌਲੇਜ ਹੋਊਗੀ। ਸੋ ਯੂ ਹੈਵ ਟੂ ਬੀ ਕੇਅਰਫੁਲ। ਹੁਣ ਆਪਾਂ ਗੱਲ ਕਰਦੇ ਹਾਂ ਜੀ ਲਿਸਨਿੰਗ ਇੰਪਰੂਵਮੈਂਟ ਵਾਸਤੇ। ਆਇਲਟਸ ਦੀ ਲਿਸਨਿੰਗ ਨੂੰ ਇੰਪਰੂਵ ਕਰਨ ਵਾਸਤੇ ਤੁਹਾਨੂੰ ਕੀ ਕਰਨਾ ਚਾਹੀਦਾ। ਆਇਲਟਸ ਲਿਸਨਿੰਗ ਇੰਪਰੂਵ ਵਾਸਤੇ ਜੀ ਸਭ ਤੋਂ ਜ਼ਿਆਦਾ ਜਿਹੜੀ ਰეკਮੈਂਡਡ ਚੀਜ਼ ਹੈਗੀ ਆ ਉਹ ਹੈਗੀ ਆ ਫਿਲਮਾਂ ਦੇਖਣਾ। ਇੰਗਲਿਸ਼ ਮੂਵੀਜ਼ ਤੁਸੀਂ ਦੇਖੋ ਐਜ਼ ਮਚ ਐਜ਼ ਯੂ ਕੈਨ। ਜਿੰਨੀ ਤੁਹਾਨੂੰ ਜ਼ਿਆਦਾ ਹੈਬਿਟ ਹੋਊਗੀ ਇੰਗਲਿਸ਼ ਮੂਵੀਜ਼ ਨੂੰ ਦੇਖਣ ਦੀ, ਇੰਗਲਿਸ਼ ਦੇ ਵਿੱਚ, ਆਮ ਨਾਟ ਟਾਕਿੰਗ ਅਬਾਊਟ ਹਾਲੀਵੁੱਡ ਮੂਵੀਜ਼ ਵਿਚ ਆਰ ਡਬਡ ਇਨ ਹਿੰਦੀ, ਆਮ ਟਾਕਿੰਗ ਅਬਾਊਟ ਹਾਲੀਵੁੱਡ ਮੂਵੀਜ਼ ਵਿਚ ਆਰ ਐਕਚੁਅਲੀ ਇਨ ਇੰਗਲਿਸ਼। ਸਬਟਾਈਟਲ ਤੁਸੀਂ ਨਾਲ ਦੇਖ ਸਕਦੇ ਹੋ ਇਫ ਯੂ ਵਾਂਟ, ਦੈਟਸ ਯੂਰ ਚੋਇਸ, but you have to be careful that your ears should be doing the hard work, not your eyes। ਕਹਿਣ ਦਾ ਮਤਲਬ ਤੁਹਾਡੇ ਕੰਨਾਂ ਨਾਲ ਤੁਸੀਂ ਜ਼ਿਆਦਾ ਮਿਹਨਤ ਕਰਨੀ ਹੈ, ਸੁਣਨ ਦੀ ਕੋਸ਼ਿਸ਼ ਕਰਨੀ ਹੈ, ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਪੜ੍ਹ ਕੇ ਸਾਰੀ ਚੀਜ਼ ਨਹੀਂ ਸਮਝਣੀ ਆਪਾਂ।
ਠੀਕ ਹੈ, ਤਾਂ ਕਿ ਆਪਾਂ ਨੂੰ ਐਕਚੁਅਲੀ ਲਿਸਨਿੰਗ ਦੀ ਪ੍ਰੈਕਟਿਸ ਹੋਵੇ। I would say ਕਿ ਜੇ ਤੁਸੀਂ ਐਕਚੁਅਲੀ ਇਹਦੇ ਲਈ ਇੰਪਰੂਵਮੈਂਟ ਚਾਹੁੰਦੇ ਹੋ ਤਾਂ instead of watching maybe action movies or drama movies, the best type of movies to improve your English listening are comedy movies, ਕਿਉਂਕਿ ਜਿਹੜੀਆਂ ਉਹਦੇ 'ਚ ਕਨਵਰਸੇਸ਼ਨਸ ਹੁੰਦੀਆਂ ਨੇ ਉਹ ਜਨਰਲ ਲਾਈਟ ਕਨਵਰਸੇਸ਼ਨਸ ਹੁੰਦੀਆਂ ਨੇ, ਜਿਸ ਤਰ੍ਹਾਂ ਦੀਆਂ ਕਨਵਰਸੇਸ਼ਨਸ ਆਪਾਂ ਨਾਰਮਲੀ ਕਰਦੇ ਹਾਂ ਜਾਂ ਆਪਾਂ ਇਸ IELTS ਦੀ ਲਿਸਨਿੰਗ ਦੇ ਵਿੱਚ ਸੁਣਨੀਆਂ ਹੁੰਦੀਆਂ ਨੇ, ਠੀਕ ਹੈ। Finally, exam tip. The best exam tip that anybody can ever give you in English, in IELTS listening exam, is that you have to be careful about the keywords. You have to, before you actually listen to the conversation, before you actually listen to the recording, your mind should be prepared to read the given material and figure out what kind of things you should be listening for. ਜਿਹੜੀ ਚੀਜ਼ ਤੁਸੀਂ ਸੁਣਨੀ ਆ ਤੁਹਾਡੇ ਦਿਮਾਗ ਨੂੰ ਪਹਿਲਾਂ ਹੀ ਪਤਾ ਹੋਣੀ ਚਾਹੀਦੀ ਹੈ ਕਿ ਇਸ ਚੀਜ਼ ਬਾਰੇ ਗੱਲ ਹੋਣੀ ਹੈ ਰਿਕਾਰਡਿੰਗ ਦੇ ਵਿੱਚ, ਤੇ ਮੈਂ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਬਾਰੇ ਮੈਂ ਗੱਲ ਦੇਖਣੀ ਆ। ਫੋਰ ਐਗਜ਼ਾਮਪਲ ਜੇ ਟਾਸਕ 1 ਜੇ ਪਾਰਟ 1 ਦੀ ਆਪਾਂ ਗੱਲ ਕਰੀਏ ਤਾਂ ਪਾਰਟ 1 ਦੇ ਵਿੱਚ ਉਹਨਾਂ ਨੇ ਐਡਰੈਸਿਸ ਦਿੱਤੇ ਹੁੰਦੇ ਆ, ਨੰਬਰਸ ਦਿੱਤੇ ਹੁੰਦੇ ਆ। ਨੰਬਰ ਹੋ ਸਕਦੇ ਹਾਊਸ ਨੰਬਰ, ਸੋ ਤੁਸੀਂ ਜੇ ਹਾਊਸ ਨੰਬਰ ਲੱਭਣਾ ਯੂ ਹੈਵ ਟੂ ਬੀ ਰੈਡੀ ਕਿ ਜਦੋਂ ਉਹਨਾਂ ਨੇ ਨੰਬਰ ਦੱਸਣਾ 2 or 3 ਡਿਜਿਟ ਨੰਬਰ ਦੱਸਣਾ ਤਾਂ ਮੈਂ ਉਹਨੂੰ ਨੋਟ ਕਰ ਲੈਣਾ। It can be an address of somebody else, ਕਿਸੇ ਹੋਰ ਦੇ ਐਡਰੈਸ ਦੀ ਗੱਲ ਹੋ ਸਕਦੀ ਹੈ, ਮੇਰਾ ਐਗਜ਼ੈਕਟ ਆਨਸਰ ਹੋ ਸਕਦਾ ਉਹ ਨਾ ਹੋਵੇ, ਬਟ ਜੇ ਮੈਂ ਸਾਰਾ ਕੁਝ ਨੋਟ ਕਰ ਰਿਹਾ ਇਟ ਇਜ਼ ਗੋਇੰਗ ਟੂ ਬੀ ਮਚ ਈਜ਼ੀਅਰ ਫॉर ਮੀ। ਸੋ ਜਦੋਂ ਵੀ ਤੁਹਾਨੂੰ ਫ੍ਰੀ ਟਾਈਮ ਮਿਲਦਾ IELTS ਦੇ ਵਿੱਚ ਲਿਸਨਿੰਗ ਦੇ ਵਿੱਚ, ਜਦੋਂ ਤੁਹਾਨੂੰ ਕਹਿੰਦੇ ਨਾਓ ਯੂ ਕੈਨ ਚੈੱਕ ਯੂਰ ਆਨਸਰਸ ਫॉर ਦਿਸ ਪਾਰਟਿਕੂਲਰ ਪਾਰਟ, instead of checking your answers, because whatever has been said, it has been said, it will not be repeated again. So instead of checking your answers that you have attempted, you should be looking forward to the next section so that you can actually scan the information that you will need to hear in the next part. ठीक है, सो अगले पार्ट ਦੇ ਵਿੱਚ ਜਿਹੜੇ ਵੀ ਕੁਐਸਚਨ ਹੈਗੇ ਉਹ ਸਾਰਿਆਂ ਨੂੰ ਸਕੈਨ ਕਰੋ, ਉਹਨਾਂ ਸਾਰਿਆਂ ਨੂੰ ਅੰਡਰਲਾਈਨ ਕਰਨ ਦੀ ਕੋਸ਼ਿਸ਼ ਕਰੋ, ਉਹਨਾਂ ਦੇ ਵਿੱਚੋਂ ਕੀਵਰਡਸ ਨੂੰ ਆਈਡੈਂਟੀਫਾਈ ਕਰਨ ਦੀ ਕੋਸ਼ਿਸ਼ ਕਰੋ। ਜੇ ਇਹ ਚੀਜ਼ ਤੁਸੀਂ ਸਕਸੈਸਫੁਲੀ ਕਰ ਲੈਂਦੇ ਹੋ ਫਿਰ ਤੁਸੀਂ IELTS ਦੇ ਵਿੱਚੋਂ 9 ਬੈਂਡ ਆਰਾਮ ਨਾਲ ਲੈ ਸਕਦੇ ਹੋ। I have talked to so many people who have scored 9 bands in IELTS listening. I have done it twice myself. So ਮੇਰੇ ਖਿਆਲ ਦੇ ਵਿੱਚ ਇਹ ਸਭ ਤੋਂ ਸੌਖਾ ਮੋਡਿਊਲ ਹੈ ਜਿਹਦੇ ਵਿੱਚ 9 ਬੈਂਡ ਲਏ ਜਾ ਸਕਦੇ ਆ, ਤੇ ਉਹਦੇ ਵਾਸਤੇ ਸਭ ਤੋਂ ਇੰਪੋਰਟੈਂਟ ਚੀਜ਼ ਇਹੀ ਹੈ that you have to be ready to listen for the specific information that you will need to answer any particular question. Finally, if you have not subscribed to our channel, please do so. We will be posting many more videos which will be very helpful in your preparation for IELTS. Thank you for your time.